मैं इंस्ट्रक्ट कर रही हां जॉब सी कनाडा मूविंग दी ਤੁਹਾਨੂੰ ਫਿਰ ਜ਼ਿਆਦਾ ਐਕਸਪੀਰੀਅੰਸ ਹੋਣਾ ਚਾਹੀਦਾ ਪਰ ਆਵਰ ਮੈਨੂੰ ਮਿਲਿਆ ਸੀਗਾ ਪਹਿਲੇ ਤਾਂ ਹੁਣ ਤੁਸੀਂ ਕੀ ਐਂਡ ਇੰਨੀ ਤਰੀਕ ਕੀ ਕਹਿਣਾ ਚਾਹ ਰਹੇ ਹੋ ਕਿ ਮੈਂ ਹੁਣ $25 ਦੇਵਾਂ ਤੁਹਾਨੂੰ ਘੰਟੇ ਦੇ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਹੀ ਸਪੈਸ਼ਲ ਹੋਣ ਜਾ ਰਹੀ ਹੈ ਕਿਉਂਕਿ ਅੱਜ ਆਪਾਂ ਮਿਲ ਕੇ ਮੂਵਿੰਗ ਕਰਨ ਜਾ ਰਹੇ ਹਾਂ ਆਪਣੇ ਨਵੇਂ ਘਰ ਬਰੈਂਪਟਨ 'ਚ। ਇਸੇ ਕਰਕੇ ਅੱਜ ਆਪਾਂ ਯੂ ਹਾਲ ਲੈਣ ਆਏ ਆ। ਅੱਜ ਆਪਾਂ ਤੁਹਾਨੂੰ ਆਪਣੇ ਪੁਰਾਣੇ ਘਰ ਦੀ ਬੇਸਮੈਂਟ ਵੀ ਵਿਖਾਵਾਂਗੇ ਜਿੱਥੇ ਆਪਾਂ ਆਲਰੇਡੀ ਰਹਿ ਰਹੇ ਆ, ਨਾਲੇ ਸਾਰਾ ਤੁਹਾਨੂੰ ਪ੍ਰੋਸੈਸ ਵਿਖਾਵਾਂਗੇ ਮੂਵਿੰਗ ਦਾ, ਯੂ ਹਾਲ ਬਾਰੇ ਸਮਝਾਵਾਂਗੇ ਕਿ ਆਪਾਂ ਕਿੱਦਾਂ ਕੀਤਾ। ਐਂਡ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਏਗੀ। ਔਰ ਅਸੀਂ ਅੱਜ ਬਹੁਤ ਖੁਸ਼ ਹਾਂ ਕਿਉਂਕਿ ਅਸੀਂ ਅੱਜ ਅਸੀਂ ਨਵੇਂ ਘਰ ਜਾ ਰਹੇ ਹਾਂ। ਵੈਰੀ ਹੈਪੀ। ਜਦੋਂ ਵੀ ਯੂ ਹਾਲ ਟਰੱਕ ਬੁੱਕ ਕਰੋ ਇੱਕ ਇਹਦਾ ਨਾ 360 ਡਿਗਰੀ ਗੇੜਾ ਲਾ ਲਓ ਕਿ ਕੋਈ ਜੇ ਜ਼ਿਆਦਾ ਡੈਂਟ ਡੁੰਟ ਜਾਂ ਕੋਈ ਕਰੈਕ ਹੈ ਤੇ ਉਹਦੀ ਫੋਟੋ ਖਿੱਚ ਲਓ। Tell me what it is, what you want from me, what you want from me. Tell me what it is, don't tell me what it ain't. They try to throw ਡੈਂਟ ਡੋਂਟ ਨਹੀਂ ਕੋਈ ਹੈਗਾ। ਚਲੋ ਫਿਰ ਚੜ ਜਾਓ ਟਰੱਕ। ਸਮਾਲ ਡੈਂਟ। ਉਹ ਚਲੋ ਇੰਨਾ ਕਿਤੇ Hairs ਚੱਲਦਾ ਮਾੜਾ also. ਮੋਟਾ ਆਪਾਂ ਵੀਡੀਓ 'ਚ ਵੈਸੇ ਪਾ ਲਿਆ ਵਾ। ਹਾਂ। ਆਪਣੇ ਸਾਰੇ ਸਬਸਕ੍ਰਾਈਬਰ ਸਾਡੇ ਸਬੂਤ ਨੇ, ਗਵਾਹ ਨੇ। ਵਾਹਿਗੁਰੂ ਜੀ। ਵਾਹਿਗੁਰੂ ਦਾ ਨਾਮ ਲੈ ਕੇ ਸ਼ੁਰੂ ਕਰ for the night, what's the word now? What's the links? Hit me up, we could go now. I got hella pieces, she got hella features. Get me hella geeked up, she be blowing shisha. Reefer on me loud, hope them boys don't creep up. I don't know a thing if you do not speak up. ਤੇ ਆ ਟਰੱਕ 'ਚ ਬੈਠ ਕੇ ਮੈਨੂੰ ਤਾਂ ਇੰਡੀਆ ਦੀ ਯਾਦ ਆ ਗਈ ਭਾਈ। ਝਟਕੇ ਉਂਝ ਲੱਗ ਰਹੇ ਜਿਵੇਂ ਬੱਸ 'ਚ ਬੈਠੇ ਹੋਈਏ ਇੰਡੀਆ ਵਾਲੀ। ਸ਼ੁਕਰ ਨਹੀਂ ਨਾ ਹੁੰਦੇ ਫਿਰ ਇਹਦੇ 'ਚ ਵਧੀਆ ਐ ਆਰਾਮ ਨਾਲ ਇੰਡੀਆ ਦੀ ਯਾਦ ਦਿਵਾ ਰਿਹਾ ਹੈ ਝਟਕੇ ਤੇ ਝਟਕੇ। ਸੋ ਆਪਾਂ ਪਹੁੰਚ ਗਏ ਆ ਜੋਤੀ ਦੇ ਘਰੇ ਐਂਡ ਆਪਾਂ ਸਾਰਾ ਉਹਨਾਂ ਦਾ ਅੱਜ ਮੂਵਿੰਗ ਦਾ ਸਮਾਨ ਨਾਲ ਲੈ ਕੇ ਚੱਲੇ ਆ। ਐਂਡ ਆ ਨਵਦੀਪ ਨੂੰ ਆਪਾਂ ਪਿਕ ਕਰ ਲਿਆ ਸੀ ਰਸਤੇ 'ਚ। ਗਾਇਜ਼ ਮੈਨੂੰ ਤਾਂ ਜਾਣਦੇ ਹੋਵੋਗੇ ਤੁਸੀਂ। ਇਹਦੀ ਤਾਂ ਪੂਰੀ ਐਸ਼ ਹੈ, ਅਗਲਾ ਘਰੋਂ ਕੰਮ ਕਰਦਾ ਵਰਕ ਫਰੋਮ ਹੋਮ ਐਂਡ ਕੰਮ ਦੇ ਟਾਈਮ 'ਚ ਅਗਲਾ ਨਜ਼ਾਰੇ ਲੁੱਟਦਾ ਪਿਆ ਇੱਥੇ ਵੀਡੀਓ ਇੰਨੇ ਵੀ ਨਹੀਂ ਨਜ਼ਾਰੇ ਆ, ਓਵਰ ਟਾਈਮ ਵੀ ਲਾਈਦਾ Trees, ਭਰਾ। blowing trees, get that boy some headroom. On the interstate in traffic, but I swerve out. What's the moves for the night? What's the word now? What's the links? Hit me up, we could go now. I got hella ਹਾਂ ਟੀਵੀ ਤੇ ਸੰਭਾਲ ਕੇ ਲੈ ਕੇ ਜਾਣਾ ਪੈਣਾ। ਦੂਜਾ ਬਾਕੀ ਸਮਾਨ ਇਹਨਾਂ ਕੋ ਹੈ ਨਹੀਂਗਾ ਬਿਕੋਜ਼ ਇਹ ਪਹਿਲਾ ਘਰ ਹੁਣ ਚੱਲੇ ਆ, ਨਵਾਂ ਘਰ ਲਿਆ ਇਹਨਾਂ ਨੇ, ਉੱਥੇ ਮੂਵ ਹੋਣ ਚੱਲੇ ਆ। ਆਪਾਂ ਜੋਤੀ ਦੇ ਘਰ ਆ ਗਏ ਆ ਤੇ ਜੋਤੀ ਨਾਲ ਵੀ ਮਿਲਾਨੇ ਆ ਗਾਇਜ਼ ਤੁਹਾਨੂੰ। ਕਿੱਦਾਂ ਪੂਰੀ ਤਿਆਰ Hello. ਕਰ ਰਹੀ ਹੈ। Yeah, move नहीं करना. I have to look pretty. ਉਹਨੂੰ ਉੱਧਰ ਆ। ਸਮਾਨ ਸਿਕਾਣਾ ਆ ਜੋਤੀ। ਪ੍ਰੀਟੀ ਫਰੂਟੀ ਛੱਡ ਤੂੰ। Hi. ਕੀ ਹਾਲ ਹੈ? ਬਸ ਠੀਕ ਹੋ ਗਈ ਠਾਕ ਆ ਵਧੀਆ। ਸਾਰੀ ਪੈਕਿੰਗ? ਬਸ packing ਸਤਿ ਸ਼੍ਰੀ ਅਕਾਲ ਹੋ ਗਈ ਤਕਰੀਬਨ ਸਤਿ ਸ਼੍ਰੀ ਆਂਟੀ। ਅਕਾਲ। ਇੱਕ, ਦੋ, ਸਮਾਨ ਹੈ ਤਿੰਨ। ਜੋਤੀ ਦਾ ਸਿਰਫ 1 2 3 4 5। ਨਹੀਂ ਉੱਧਰ ਵੀ ਹੈਗੇ ਬਾਕਸਸ, ਇੱਧਰ ਵੀ ਹੈਗੇ ਆ, ਥੱਲੇ ਵੀ ਸੋ ਦੋ ਤਿੰਨ ਆਈ ਥਿੰਕ ਅਰਜੁਨ ਦਾ ਇਹਦਾ 1/10 ਹੋਊਗਾ। ਸੋ ਆ ਘਰ ਸੀ ਜੋਤੀ ਦਾ। ਨਹੀਂ ਅਭੀ ਨਹੀਂ ਨਾ ਹੁਣ ਚੱਲ ਰਿਹਾ। ਸੋ ਦਿਸ ਇਜ਼ ਇਹ ਵੀ ਮੇਰੇ ਹੀ ਆ ਸਾਰੇ। ਜੋਤੀ ਸਟਫ ਅਗੇਨ। ਯਾ ਬਾਕੀ ਕਿਚਨ 'ਚ ਵੀ ਹੈਗਾ। ਸੋ ਕਿਚਨ 'ਚ ਵੀ ਸਮਾਨ ਆ ਸਾਡਾ ਥੱਲੇ ਹੈਗਾ ਵਾ। ਬਹੁਤ ਹੀ ਡਰਟੀ ਆ। ਨਹੀਂ ਕਿਚਨ ਆਪਾਂ ਦਿਖਾਣੀ ਨਹੀਂ ਹੈ ਜੋਤੀ। ਓਕੇ ਆ ਦੇਖੋ ਸਾਈਡ ਤੇ ਆ ਸਾਡਾ। ਆ ਡਰਟੀ ਕਹਿ ਰਹੀ ਹੈ ਤੂੰ ਇਹਨੂੰ? ਯਾ ਤੂੰ ਇਟਸ ਫਿਰ ਨਾਟ ਤੂੰ ਡਰਟੀ। ਰਹਿੰਦੇ ਨਹੀਂ ਦੇਖਿਆ ਸਾਨੂੰ। ਸਨਾਇਆ ਬਸ। ਸੋ ਆਪਾਂ ਛੱਡ ਰਹੇ ਹਾਂ ਬੇਸਮੈਂਟ ਇਹ। ਨਹੀਂ ਮੇਰਾ ਭਰਾ ਤੇ 2 ਮਹੀਨੇ ਲਈ ਰਹੂਗਾ। ਫਰਸਟ ਆਈ ਥਿੰਕ ਯੂ ਨੀਡ ਟੂ ਟੇਕ ਦ ਬੈਟਰੀਜ਼। ਬਣਾਏ ਹੁੰਦੇ ਤਾਂ ਕਿ ਤੁਸੀਂ ਹੋਲਡ ਕਰ ਸਕੋ। ਕੀ ਕਰ ਰਹੇ ਹੋ ਯਾਰ? ਕੀ ਮਤਲਬ ਆ ਦੇਖੋ ਇੱਥੇ ਲੱਗਾ ਹੈ ਹੋਲਡ ਕਰਨੇ ਨੂੰ। ਗਾਇਜ਼ ਵਾਟ ਆਰ ਯੂ ਡੂਇੰਗ? ਯਾਰ ਨਵੇਂ ਮੂਵਰ ਲੱਗੇ ਆ ਯਾਰ ਆਪਾਂ ਪੈਸਾ ਕਿਹੜਾ- ਤੁਸੀਂ ਇੱਕ ਨਹੀਂ ਦੇਣਾ ਤੂੰ ਵਟ ਆਰ ਯੂ ਇਹ ਤੋਂ ਚੰਗੀ ਮੈਂ ਮੂਵਰ ਆ ਗਾਇਜ਼। ਮੈਂ ਇੰਸਟਰਕਟ ਕਰ ਰਹੀ ਹਾਂ। ਜੌਬ ਸੀ ਕੈਨੇਡਾ ਮੂਵਿੰਗ ਦੀ। ਤੁਹਾਨੂੰ ਫਿਰ ਜ਼ਿਆਦਾ ਐਕਸਪੀਰੀਅੰਸ ਹੋਣਾ ਚਾਹੀਦਾ। ਪਰ ਆਵਰ ਮੈਨੂੰ ਮਿਲਿਆ ਸੀਗਾ ਪਹਿਲੇ ਸਾਨੂੰ ਦੀ। ਤਾਂ ਹੁਣ ਆਏਂਗੇ ਤੁਸੀਂ ਤੂੰ। ਕੀ ਐਂਡ ਇੰਨੀ ਤਰੀਕ ਕੀ ਕਹਿਣਾ ਚਾਹ ਰਹੇ ਹੋ ਕਿ ਮੈਂ ਹੁਣ $25 ਦੇਵਾਂ ਤੁਹਾਨੂੰ ਘੰਟੇ ਦੇ? Not really. ਕਿ ਤੁਰ ਮੜਾ ਜਾ। ਨਾਲੇ $5 ਟਿਪ ਵੀ ਮਿਲੀ ਸੀ ਮੈਨੂੰ। $25 per Don't worry about that. ਮੇਰੀ ਇੱਕ ਸੈਪਰੇਟ ਨੋਟਬੁੱਕ ਰੱਖੀ ਹੈ ਅਰਜੁਨ ਤੇ ਨਵਦੀਪ ਨੇ ਤੇ ਉਹਦੇ ਤੇ ਲਿਸਟ ਕੀਤਾ ਹੋਇਆ ਕਿ ਮੈਂ ਉਹਨਾਂ ਨੂੰ ਕਿੰਨੇ ਪੈਸੇ ਉਹ ਕਰ ਰਹੀ ਹਾਂ। ਨਵਦੀਪ ਕਹਿ ਰਹੇ ਉਹਨਾਂ ਨੂੰ ਕੱਖ ਨਹੀਂ ਮਿਲਣਾ। ਤਾਂ ਆਪਾਂ ਪਲਾਟ And cruising down the meadows, pedal to the meadow. Cool breeze blowing down the windows. Calm trees blowing trees, get that boy some headroom. On the interstate in traffic, but I swerve out. Are you feeling cold, Arjun? ਠੰਡ ਤੇ ਹੈ ਵੀ
ਇਦਾਂ ਦੀ ਠੰਡ ਹੁੰਦੀ ਇੰਡੀਆ ਜਨਵਰੀ 'ਚ ਹਨਾ ਨਵਦੀਪ? ਤਾਂ ਨਹੀਂ ਹੁੰਦੀ ਨਹੀਂ ਇੰਡੀਆ ਯਾਰ 0 ਡਿਗਰੀ ਕਿੱਥੇ ਜਾਂਦਾ ਇੰਡੀਆ 'ਚ। ਮਤਲਬ ਇਦਾਂ ਦੀ ਲੱਗਦੀ ਹੁੰਦੀ ਜਨਵਰੀ ਦੇ ਆਸ-ਪਾਸ, ਜੈਕਟਾਂ ਪਾਈਆਂ ਹੁੰਦੀਆਂ ਬਿਨਾਂ ਸਨੋ ਦੇ। ਤੇ ਇਹ ਅੱਜ ਆਪਣੀ ਸ਼ੁਰੂ ਹੋਈ ਆ ਕੈਨੇਡਾ ਦੇ ਵਿੱਚ। ਹਾਂਜੀ Okay. Watch it. Tell me what it is, don't tell me what it ain't. They try to throw salt, it just made the pressure raise. Going through a phase, gotta get myself out it. Don't talk about it, boy, they said you gotta be about it. So I be trying to face ਡੇਗ ਰਿਹਾ ਮੈਂ ਤਾਂ ਡੇਗ ਹੀ ਨਹੀਂ ਰਿਹਾ, ਇੱਦਾਂ ਰੱਖ। ਮੈਂ ਥੱਲੇ ਉੱਤੋਂ ਫੜਿਆ ਹੀ ਨਹੀਂ ਹੋਇਆ ਮੈਂ। ਆ ਕੋਆਰਡੀਨੇਸ਼ਨ ਹੈਗੀ ਆ ਮੂਵਰਸ ਦੀ। ਮੂਵ ਨਹੀਂ ਕਰ ਰਹੇ ਕਿਸੇ ਪਾਸੇ, ਹਵਾ ਲੈ ਕੇ ਜਾਂਦੀ ਆ ਭਰਾ। ਓ ਸ਼ਿਟ, ਹਵਾ ਆ। I'ma get you drunk, yeah, feeling on your buns. Licks in the blunt, I got ash in my cup. All these girls showing up, but I don't give a fuck. Cause you the one I want, girl, you the one I want. Girl, you the one I want. Hey, hey, come and show me love. You wanna be a rider, and I'm feeling high, I can't deny it. She a bad John named Maya, and when I seen her, man, she looked fire. ਸੋ ਕੈਨੇਡਾ ਦਾ ਇਹੀ ਚੱਕਰ ਹੈ ਕਿ ਵੀ ਤੁਸੀਂ ਮੂਵਰ ਜੇ ਹਾਇਰ ਕਰਦੇ ਹੋ ਤਾਂ $100 ਘੰਟੇ ਦੇ ਲੈ ਲੈਂਦੇ ਆ। ਮੈਂ 50 ਤੇ ਆਇਆ ਵਾਂ, ਸੋ ਆਪਾਂ ਨੂੰ ਆਪੇ ਮੂਵਿੰਗ ਕਰਨੀ ਪੈ ਰਹੀ ਹੈ। ਮਮਾ ਨੇ ਹੁਣ ਜੁੱਤੇ ਨਹੀਂ ਪਾਏ। ਮੰਮੀ ਜੀ ਆ ਗੱਲਾਂ ਚੰਗੀਆਂ ਨਹੀਂ। ਹਾਲੇ ਤਾਂ ਅੱਧੀ ਮੂਵਿੰਗ ਹੋਈ ਆ ਤੇ ਬੰਦੇ ਸਾਡੇ ਇੱਥੇ ਬਹਿ ਕੇ ਢੇਰ ਹੋ ਗਏ। ਖਵਾਉਣਾ ਤੁਸੀਂ ਕੁਛ ਹੁੰਦਾ ਨਹੀਂ, ਚਾਹ ਪਿਆ ਕੇ ਤੁਸੀਂ ਮੂਵਿੰਗ ਤੇ ਲਾਇਆ। I did all this guys। ਆ ਜਿਹੜਾ ਪਿੱਛੇ ਰੱਖਿਆ ਗਿਆ ਇਹ ਮੈਂ ਇਕੱਲੀ ਨੇ ਕੀਤਾ ਆ, ਵਿੱਚ ਬਹੁਤ ਹਿੰਮਤ ਹੈਗੀ ਆ। ਹਾਂ ਸਾਰੀ ਮੂਵਿੰਗ ਇਹਨੇ ਕੀਤੀ, ਅਸੀਂ ਖੜੇ ਹੋ ਕੇ ਤਾੜੀਆਂ ਹੀ ਵਜਾਈਆਂ ਸੀ। ਤੇ ਆਹ ਸਾਰਾ ਸਮਾਨ ਹੁਣ ਬਰੈਂਪਟਨ ਜਾ ਰਿਹਾ। ਨਵਦੀਪ ਦੇ ਚਾਚਾ ਜੀ ਉੱਥੇ ਹੋਣਗੇ, ਰੀਅਲਟਰ ਨੇ ਜਿਨ੍ਹਾਂ ਨੇ ਸਾਨੂੰ ਘਰ ਦਵਾਇਆ। ਤੇ ਆ ਸਾਰਾ ਸਮਾਨ ਅਸੀਂ ਉੱਥੇ ਛੱਡ ਕੇ ਹਾਲੇ ਆਪਾਂ ਦੁਬਾਰਾ ਮੇਰੇ ਘਰ ਜਾਣਾ, ਉੱਥੋਂ ਸਮਾਨ ਚੱਕਣਾ ਐਂਡ ਤੁਹਾਨੂੰ ਮੇਰੇ ਘਰ ਦਾ ਥੋੜਾ ਜਿਹਾ ਟੂਰ ਵੀ ਦਵਾਂਗੇ ਜਿਹੜਾ ਪੁਰਾਣਾ ਸੀ ਜਿੱਥੇ ਮੈਂ ਰਹਿ ਰਿਹਾ ਕਰੰਟਲੀ। ਐਂਡ ਦੈਨ ਫਿਰ ਆਪਾਂ ਤੁਹਾਨੂੰ ਨਵੇਂ ਘਰ ਲੈ I'ma ਕੇ get you ਚੱਲਾਂਗੇ। drunk, yeah, feeling on your buns. Licks in the blunt, I got ash in my cup. All these girls showing up, but I don't give a fuck. Cause you the one I want, girl, you the one I want. ਇੱਧਰ ਤਾਂ ਨਹੀਂ ਜਾਣਾ guys। ਤੇ ਜੋਤੀ ਸਿੱਧਾ ਨਵੇਂ ਘਰੇ ਹੀ ਪਹੁੰਚੋ Bye ਐਂਡ ਉੱਥੇ guys, I'll see you there। I'm gonna bring kadi chawal and rajma। ਚਲੋ ਚਲੋ ਪਹੁੰਚੋ ਫਟਾਫਟ। ਟੋਰਾਂਟੋ ਦਾ ਟ੍ਰੈਫਿਕ 50 ਕਿਲੋਮੀਟਰ ਦੂਰ ਜਾਣਾ ਲਾਲ ਹੀ ਆ ਸਾਰਾ। 1 ਘੰਟੇ ਦੀ ਡਰਾਈਵ ਆ ਸਾਡੀ ਹੁਣ। 5-6 ਵਜੇ ਆ, 6 ਤੇ ਪਹੁੰਚਾਂਗੇ ਪੂਰੇ। ਮੈਪ ਦਾ ਟਾਈਮਿੰਗ ਮੋਸਟਲੀ ਸਹੀ ਰਹਿੰਦਾ I'ma get you ਹਮੇਸ਼ਾ। drunk, yeah, feeling on your buns. Licks in the blunt, I got ash in my cup. All these girls showing up, but I don't give a fuck. ਪੁਰਾਣੀ ਬੇਸਮੈਂਟ ਦਾ ਟੂਰ ਦੇਦਾ, ਸੋ ਆ ਜਾਓ ਫਟਾਫਟ। ਸੋ ਇਹ ਵਾ ਐਂਟਰੈਂਸ, ਜਿਹੜੀਆਂ ਆਪਣੀਆਂ ਹੁੰਦੀਆਂ ਵਾ ਬੰਗਲੋ ਸਟਾਈਲ ਹਾਊਸਿਸ ਪੁਰਾਣੇ ਟਾਈਮ ਤੇ, ਉਹਨਾਂ ਦੀਆਂ ਜਿਹੜੀਆਂ ਬੇਸਮੈਂਟ ਹੁੰਦੀਆਂ ਸੀ ਉਹ ਵਾਕ-ਇਨ ਸੀ। ਸੋ ਇਦਾਂ ਹੀ ਵਾਕ-ਇਨ ਬੇਸਮੈਂਟ ਹੈ ਐਂਡ ਇਹਦੇ 'ਚ 2 ਰੂਮ ਹੈ। ਮੈਂ ਤੁਹਾਨੂੰ ਵਿਖਾਣਾ, ਇਹ ਹੈਗਾ ਰੂਮ ਆਪਣੇ ਗਿੰਨੀ ਭਰਾ ਦਾ ਜਿਹਦੇ ਨਾਲ ਮੈਂ ਰਹਿਣਾ ਰਿਹਾ। ਇੱਧਰ ਖੜਾ ਆਪਣਾ ਬੰਦਾ ਯੋ, ਇਹਦਾ YouTube ਚੈਨਲ ਬਹੁਤ ਛੇਤੀ ਆਉਣ ਵਾਲਾ, ਸੋ ਸਟੇ ਟਿਊਨ। YouTube ਚੈਨਲ ਬਣਾਇਆ ਜਾਵੇ। ਆਹ ਹੈਗਾ ਗਿੰਨੀ ਦਾ ਰੂਮ, ਤੁਸੀਂ ਵੇਖ ਸਕਦੇ ਹੋ ਗਿੰਨੀ ਨੇ ਮੰਦਿਰ ਵਗੈਰਾ ਵੀ ਬਣਾਇਆ। ਐਂਡ ਰੂਮ ਬਹੁਤ ਵੱਡਾ ਸਾਡੀ ਬੇਸਮੈਂਟ ਦਾ ਇਹ ਵਾਲਾ। ਐਂਡ ਇਸ ਤੋਂ ਇਲਾਵਾ ਆ ਆਪਣਾ ਗਿੰਨੀ, ਐਂਡ ਇਸ ਤੋਂ ਇਲਾਵਾ ਇਹ ਮੇਰਾ ਰੂਮ ਪੁਰਾਣਾ ਜਿੱਥੇ ਮੈਂ ਰਹਿ ਰਿਹਾ ਸੀ ਆਲਰੇਡੀ। ਇਹ ਵੀ ਰੂਮ ਬਹੁਤ ਹੀ ਸਪੇਸ਼ੀਅਸ ਹੈ। ਆ ਥਕੇ ਹੋਏ ਚਾਰੇ ਵੇਖ ਲਓ। ਨਹੀਂ ਆ ਇੱਥੇ ਮੂਵਿੰਗ ਮੈਂ ਹੀ ਕਰਾਈ ਹੈ, ਜਿੱਦਾਂ ਪਿਛਲੇ ਘਰੇ ਮੈਂ ਕਰਾਈ ਸੀ, ਇੱਥੇ ਵੀ ਮੈਂ ਹੀ ਕਰਾਈ ਹੈ। ਸਾਡੇ ਮੂਵਿੰਗ ਦੇ ਉਸਤਾਦ ਇੱਧਰ ਖੜੇ ਨੇ। ਫੀਮੇਲਸ ਬੋਰਨ ਟੁਡੇ। ਲਾਸਟ ਰੈਂਟਡ ਰੂਮ, ਹਾਂਜੀ। ਵਾਸ਼ਰੂਮ ਹੈ ਥੋੜਾ ਮੈਸ। ਵਾਸ਼ਰੂਮ ਆਪਾਂ ਨਾ ਹੀ ਵੇਖੀਏ, ਉੱਤੋਂ ਦੀ ਨਹੀਂ ਰੈਨੋਵੇਟ ਕੀਤਾ ਸੀ ਅਸੀਂ। ਐਂਡ ਤੁਹਾਨੂੰ ਥੋੜਾ ਜਿਹਾ ਨੀਚੇ ਵੀ ਵਿਖਾ ਦਈਏ। ਜਿੱਦਾਂ ਤੁਹਾਨੂੰ ਕਿਹਾ ਸੀ ਬੰਗਲੋ ਸਟਾਈਲ ਹਾਊਸਿਸ ਹੁੰਦੇ, ਉਹਦੇ ਰੂਮ ਉੱਪਰ ਹੁੰਦੇ ਐਂਡ ਦੋਨੋਂ ਰੂਮ ਵੱਡੇ ਐਂਡ ਬਾਕੀ ਕਿਚਨ ਜਿਹੜੀ ਆ ਉਹ ਨੀਚੇ ਆ। ਮੈਂ ਤੁਹਾਨੂੰ ਵਿਖਾ ਦੇਣਾ। ਕਿਚਨ ਦੇ ਨਾਲ ਛੋਟਾ ਜਿਹਾ ਵਾਸ਼ਰੂਮ ਹੈ ਸਾਡਾ ਇੱਥੇ, ਸ਼ਾਵਰ ਲੈਣ ਲਈ। ਵਾਸ਼ਰੂਮ ਤੁਹਾਨੂੰ ਉੱਪਰ ਵਿਖਾਤਾ ਸੀ। ਇਹ ਵੀ ਅੱਜ ਰੈਨੋਵੇਟ ਕੀਤਾ ਆਪਾਂ, ਪੇਂਟ ਕਰਾਇਆ ਇਹਨੂੰ। ਹਾਂ ਸਾਰੀ ਰੈਨੋਵੇਸ਼ਨ ਚੱਲ ਰਹੀ ਜਿੱਦਾਂ ਗਿੰਨੀ ਨੇ ਕਿਹਾ। ਬਟ ਆਹ ਸਾਡਾ ਲਿਵਿੰਗ ਏਰੀਆ ਸੀ ਐਂਡ ਆਹ ਸਾਡੀ ਛੋਟੀ ਜਿਹੀ ਪਿਆਰੀ ਜਿਹੀ ਕਿਚਨ ਤੁਸੀਂ ਵੇਖ ਸਕਦੇ ਹੋ। ਮੈਸ ਬਹੁਤ ਪਿਆ ਐਂਡ ਆਈ ਨੋ ਤੁਸੀਂ ਥੈਂਕਸ ਟੂ ਆਂਟੀ ਦੇ ਹਜੇ ਸਟਿਲ ਮੇਨਟੇਨ ਕਰਕੇ ਰੱਖੀ ਆ। ਅਗਰ ਸਾਡੇ ਹੱਥ ਹੁੰਦੀ ਤੇ ਸਾਡੇ ਆਂਟੀ ਜੀ। ਯਾਰ ਅੱਜ ਤਾਂ ਜ਼ਿਆਦਾ ਵਧੀਆ ਲੱਗ ਰਿਹਾ ਮੈਨੂੰ ਉਦੋਂ ਨਾਲੋਂ। ਸਮਾਨ ਕੱਢੀਏ ਨਵਦੀਪ ਪਹਿਲਾਂ। ਆ ਮੈਨੂੰ ਪਕੜਾ ਦੇ ਬੇਟਾ।
ਉਹ ਯਾਰ ਆਪਾਂ ਕਿਆ